ਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ। ਕੀ ਹਾਲ ਹੈ ਭਾਈ ਜਾਨ? ਠੀਕ ਠਾਕ? ਠੀਕ ਹੈ ਭਾਈ ਜਾਨ। ਮੁਬਾਰਕ ਹੋਵੇ ਤੁਹਾਨੂੰ। ਖੈਰ ਮੁਬਾਰਕ ਹੋਵੇ। ਮੈਂ ਕੰਮ ਲੱਭ ਕੇ ਦੇਣ ਵਾਲਾ। ਬਾਣ ਦੇ ਰਿਸ਼ਤੇ ਕਰਾਉਣ ਵਾਲੇ ਤੇ ਵੇਖਿਆ ਨੇ, ਕੰਮ ਲੱਭ ਕੇ ਦੇਣ ਵਾਲਾ ਪਹਿਲੇ ਵੀ ਨਹੀਂ ਵੇਖਿਆ ਭਾਈ। ਇਹ ਤਾਂ ਦਰਵਾਜ਼ੇ ਤੇ ਗੁਜ਼ਾਰੇ ਸੀ। ਅੱਛਾ, ਕਿਹੜਾ ਦਰਵਾਜ਼ਾ? ਤੇ ਮੈਂ ਇੱਕ ਬੰਦਾ ਮੈਨੂੰ ਟਕਰਿਆ, ਕਹਿੰਦੀ ਇੱਥੇ ਦੋ ਭਰਾ ਨੇ ਤੇ ਕੰਮ ਤੋਂ ਬੈਠੇ ਨੇ। ਹਾਂ ਯਾਰ, ਕੰਮ ਤੋਂ ਬਹੁਤ ਪਰੇਸ਼ਾਨ ਹੈ ਯਾਰ। ਮੇਰਾ ਕੰਮ ਹੈ ਕੰਮ ਲੱਭ ਕੇ ਦੇਣਾ। ਆ ਯਾਰ, ਕੰਮ ਮਲਿਆ ਚੱਲ ਹਲਾ। ਤੇ 10,000 ਦੇ ਵਿੱਚੋਂ 2,000 ਰੁਪਏ ਲੈਂਦਾ ਮੈਂ ਕਮਿਸ਼ਨ। ਹਾਂਜੀ ਯਾਰ, ਤਿੰਨ ਲੈ ਲਵੇਂ ਕੰਮ ਲੱਭ ਕੇ। 20,000 ਤੇ ਰਖਾਏ ਨੇ। ਅੱਛਾ, ਤੇ 4,000 ਰੁਪਈਆ ਮੈਂ ਖਿੱਚ ਲੈਣਾ ਕਮਿਸ਼ਨ ਏਜੰਟ ਹੈ। ਹਾਂਜੀ ਹਾਂਜੀ। ਵਾਹ ਬਾਈ ਵਾਹ ਬਾਈ ਜਾਨ, ਕੰਮ ਤਾਂ ਬੜੇ ਬੜੇ ਕੀਤੇ ਨੇ। ਤੁਸੀਂ ਕੰਮ ਭੁੱਲ ਜਾਓਗੇ, ਵਿਹਲਾ ਰਹਿਣਾ। ਪਰ ਆਪਣੀਆਂ ਆਦਤਾਂ ਤੋਂ ਹਟਦੇ ਆ। ਮੈਂ ਕਹਿੰਦਾ ਬਿਲਾਦਰੀ ਵੀ ਤੁਹਾਡੇ ਕੋਲ ਆਉਂਦੀ ਜਾਂਦੀ ਰਹੇਗੀ। ਜੁੜ ਕੇ ਬਾਅਦ ਖੈਰ ਹੀ ਨਹੀਂ ਭਾਈ ਜਾਨ, ਕੰਮ ਜੀ ਤੁਹਾਡਾ ਹੁਣ ਲਵਾਉਣਾ। 50,000 ਤਨਖਾਹ ਤੇਰੀ ਹੋਏਗੀ। ਅੱਛਾ, 50,000 ਤਨਖਾਹ ਉਹਦੀ। ਵਾਹ ਜੀ ਵਾਹ, ਵਾਹ ਜੀ ਵਾਹ। 5 ਤੇਰੇ ਵਿੱਚ ਲਵਾਂਗੇ ਤਨਖਾਹ ਚ। ਅੱਛਾ, 5 ਉਹਦੀ ਤਨਖਾਹ। ਅੱਗੇ 2,000 3,000 ਇਕੱਠਾ ਚੜਾ ਦਿੱਤੇ। ਓਏ ਓਏ ਮਾਮਾ, 10,000 ਦੇ ਵਿੱਚੋਂ ਲੈਣਾ 2,000। ਹਾਂ ਚੱਲ ਸਹੀ, ਫਿਰ 10,000 ਬਣਦਾ। ਮੈਂ 5,000 ਛੱਡੀ ਬੈਠਾ ਤੁਹਾਨੂੰ। 5,000 ਲਈ ਸੀ ਨਾ, 45,000 ਆਪਾਂ ਲੱਭੀ। 45,000 ਤੇਰੀ ਤਨਖਾਹ ਹੋਏਗੀ। 5 ਯਾਨੀ ਕਿ ਤੂੰ ਲੈ ਲੈਣਾ। 5 ਮੈਂ ਲੈ ਲੈਣਾ। ਤੇ ਕੰਮ ਕਿੱਥੇ ਤੇ ਕਿਹੜੇ ਇਲਾਕੇ 'ਚ ਤੇ ਕੀ ਕਰਨਾ ਕੀ ਹੈ? ਕੰਮ ਭਾਈ ਜਾਨ ਤੁਸੀਂ ਪਤਾ ਕੀ ਕਰਨ? ਨੀਅਤ ਨਾਲ ਕਰਨ। ਨਾ ਨਾ, ਕੰਮ ਨੀਅਤ ਨਾਲ। ਕੰਮ ਨੀਅਤ ਨਾਲ ਕਰੇ। ਓਜਰੀ ਸਾਫ ਕਰਕੇ ਕੰਮ ਕਰਨ। ਓਜਰੀ ਕਿਹੜੀ? ਕਿ ਦਿਲ ਸਾਫ ਕਰਕੇ ਨੀਅਤ ਨਾਲ ਕੰਮ ਕਰਨਾ। ਤੇ ਇਹ ਨਾ ਹੋਵੇ ਕਿ ਅਗਲੇ ਕੰਮ ਕਵੇਂ ਤੁਸੀਂ ਹਮੇਸ਼ਾ ਗਰਮ ਔਖਾ ਹੁੰਦਾ ਬਾਈ ਜਾਨ। ਹਾਂਜੀ, ਇਸਲੇ ਹੋ ਜਾਵੇ ਨਾ, ਹੁਣ ਮੰਡਾ ਘਾਟ ਦਿੰਦਾ। ਹਾਂਜੀ, ਹੁਣ ਮੰਡ ਘਾਟ ਦੇ ਹੁਕਮ ਕਰ। ਇਹ ਨਾ ਕਹੋ ਜੀ ਮੈਂ ਵੀਡੀਓ ਵਿਖਾ ਲਵਾਂ। ਨਹੀਂ ਨਹੀਂ, ਵੀਡੀਓ ਹੁਣ ਦੋਸਤ ਆਏ ਬੈਠੇ ਨੇ, ਵੀਡੀਓ ਵਿਖਾ ਸਕੀਏ। ਇਹ ਚੀਜ਼ ਦੇ ਖਿਆਲ ਰੱਖ। ਇਹ ਤੁਸੀਂ ਦਿਲ ਨੂੰ ਗੱਲ ਆ ਗਈ, ਵੈਸੇ ਗੱਲ ਐਡੀ ਕੋਈ ਨਹੀਂ ਭਾਈ ਜੀ। ਤੇਰਾ ਉਲਾਂਬਾ ਆਇਆ ਨਾ ਮੈਨੂੰ। ਅੱਛਾ ਅੱਛਾ ਅੱਛਾ, ਉਹ ਬਾਹਰ ਬੰਦਾ ਦੱਸਦਾ ਪਿਆ ਸੀ ਵੀ ਉਹਦੀ ਆਦਤ ਹੈ ਵੀ ਵੀਡੀਓ ਵਿਖਾਉਂਦਾ ਆਪਣੀ। ਉਹ ਵੀਡੀਓ ਵਿਖਾ ਕੇ ਪੈਸੇ ਤਾਂ ਨਹੀਂ ਲੈਂਦਾ? ਉਹ ਪੈਸੇ ਦੀ ਗੱਲ ਨਹੀਂ ਕੀਤੀ ਉਹਨੇ। ਅੱਛਾ, ਛੋੜੋ ਇਸ ਗੱਲ ਨੂੰ, ਦਿਲ ਨੂੰ ਲਾਓ। ਅੱਜ ਕੱਲ੍ਹ ਤੋਂ ਬੰਦਾ ਹੀ ਦੱਸਦਾ। ਖੁਸ਼ੀ ਹੋਈ ਬੈਠੀ ਅੱਜ ਮੈਨੂੰ ਦਿਲੋਂ ਕਿ ਤੁਹਾਡਾ 5,000 ਮੇਰੇ ਕੋਲੋਂ ਆਉਣਾ। 45 ਯਾਰ, 10-15,000 ਤੋਂ ਉੱਤੇ ਤਨਖਾਹ ਕੋਈ ਨਹੀਂ ਹੁੰਦੀ। ਮੁਲਤਾਨ ਲਓ, ਇਸ ਸਾਈਡ ਤੇ ਆ ਜਾਓ ਨੁਕਰਾਂ ਦੇ ਵਿੱਚ। ਨਾ ਨਾ ਨਾ, ਬਹੁਤ ਵੱਡੀਆਂ ਵੱਡੀਆਂ। ਅੱਛਾ, ਲੈਟਰੀਨ ਬੜੀਆਂ ਉੱਥੇ ਤੇਰੇ ਬਿਰਾ ਰਹੀ ਹੈ ਉੱਥੇ। ਹੁਕਮ ਕਰ, ਕਿਹੜੀ ਕੰਮ ਹੈ ਦੱਸ? ਦਿਲ ਨੂੰ ਨਾ ਲਾ, ਅਸਲੇ ਵਾਲੀ ਦੁਕਾਨ ਤੇ ਤੁਸੀਂ ਆਉਣਾ। ਬਿਰਾਦਰੀ ਦੀ ਲੱਤਾਂ ਚ ਬਾਸ਼ ਹੋਈਆਂ। ਅਸਲੇ ਦੁਕਾਨ ਤੇ ਤੁਸੀਂ ਹੁਣ ਰਾਈਫਲ ਪਈ ਹੈ, ਪਿਸਟਲ ਪਿਆ, ਠੀਕ ਹੈ, ਕਲੈਸ਼ਨ ਕੋਪ ਪਈ ਹੈ, 2x2 ਪਈ ਹੈ, ਕੋਈ ਵੀ ਅਸਲਾ ਪਿਆ ਬਲਾਂ ਉੱਥੇ ਪਈਆਂ ਪਈਆਂ ਉਹ ਭਾਈ ਆਣ ਕੇ ਖਰੀਦਣਗੇ।
ਅੱਛਾ ਸਾਡਾ ਕੀ ਕੰਮ ਸੀ ਤੂੰ ਇਹ ਦੱਸ। ਤੁਹਾਡਾ ਕੰਮ ਇਹ ਵੇ ਕਿ ਉਹਨਾਂ ਕਰਨੀ ਹੁੰਦੀ ਚੈੱਕ। ਅੱਛਾ ਚੈੱਕ ਹੈ ਸਾਹਿਬ, ਪੈਸੇ ਬਣਨ ਸ਼ਾਇਦ ਚੈੱਕ ਤਾਂ ਕਰਨੀ ਨਹੀਂ। ਠੀਕ ਹੈ ਨਾ, ਹਾਂ ਉਹਨਾਂ ਚਲਾ ਕੇ ਚੈੱਕ ਕਰਨੀ ਹੁੰਦੀ ਹੈ ਵੀ ਹੁਣ ਕਿਸੇ ਨੂੰ ਮਾਰਨ ਨਿਕਲਾ ਮਰੇ ਨਾ। ਹਾਂ ਇਹ ਤਾਂ ਗੱਲ, ਲੱਤ 'ਚ ਮਾਰਨ ਲੱਤ ਨਾ ਫਟੇ। ਹਾਂ ਚੈੱਕ ਕਰਨੀ ਜ਼ਰੂਰੀ ਹੈ। ਹਾਂਜੀ ਭਾਈ ਜਾਨ, ਉਹ ਤੁਹਾਡੀ ਲੱਤ 'ਚ ਮਾਰਨਗੇ ਫੈਰ। ਸਾਡੀ ਲੱਤ 'ਚ ਮਾਰਨਗੇ ਭਾਈ, ਅਸਲਾ ਚੈੱਕ ਨਹੀਂ ਕਰਨਾ। ਵਾਹ ਬਾਏ ਵਾਹ, ਜੁੱਤੀ ਪਾ, ਇਹ ਕੋ ਜੁੱਤੀ ਪਾ ਨਾ। ਓ ਭਾਈ ਗੱਲ ਤੇ ਸੁਣ, ਓ ਤੈਨੂੰ ਆਲਾ ਜੁੱਤੀ ਪਾ, ਜੁੱਤੀ ਪਾ 45,000 ਤੇ। ਓ ਤੇਰਾ 45,000 ਨੂੰ ਅੱਗ ਲਾਇਆ ਤੂੰ, ਜੁੱਤੀ ਪਾ, ਜੁੱਤੀ ਪਾ। ਭਾਈ ਜੀ ਗੱਲ ਸੁਣੋ, 5,000 ਲਾ ਲੈ ਤੇ ਤੇਰੇ ਸਿਰ ਤੇ ਮਾਰਨ ਫਾਇਰ। ਅੱਜ ਤੇਰੇ ਕਾ ਜਾ ਚੈੱਕ ਕਰੇ ਸਰ, ਚੱਲ। ਓ ਭਾਈ ਗੱਲ ਤੇ ਸੁਣ ਲਓ ਯਾਰ ਤੁਸੀਂ। ਹਾਂ ਸੁਣਾ, ਬੱਚੀਆਂ ਲਈ ਕਿੰਨੇ ਕੇ ਦਿੰਦੇ ਤੇਰੇ? ਤੂੰ ਸਾਨੂੰ ਪਰ ਚੰਗੀ ਨੌਕਰੀ ਦੱਸਣਾ ਹੈ ਭਾਈ, ਪਹਿਲੇ ਤੇ ਮਰੀਜ਼ ਆ ਗਈ। ਕਸਮੋ ਸੁਣਦੇ ਕਸਮੋ ਸੁਣਦਾ ਹੈ ਤੇ ਨਾਲੇ ਧੱਕਾ ਨਾ ਮਾਰੀ, ਮੋੜ ਕੇ ਮਾਰਾ ਤੈਨੂੰ। ਚੱਲ ਮੱਜ ਕੇ ਆ ਕੇ ਜੂਸ ਪੀਵਾਵਾਂ ਤੈਨੂੰ ਭਾਈ। ਗੱਲ ਸਾਡੀ ਜ਼ਿੰਦਗੀ ਦਾ ਦੁਸ਼ਮਣ ਇਹ ਨਹੀਂ ਕਿ ਤੁਹਾਨੂੰ ਡਾਇਰੈਕਟ ਫਾਇਰ ਨਹੀਂ ਮਾਰਨ ਲੱਗੇ, ਲੱਤਾਂ ਵਾਲੇ ਪਾਸੋਂ ਸ਼ੁਰੂ ਕਰਨਗੇ। ਓਏ ਉਹ ਲੱਤ ਲੱਗ ਗਈ, ਲੱਤ ਮਰੀ ਗਈ ਭਾਈ, ਲੱਤ ਅੱਗੇ ਮੱਛੇ ਟੁਰਦਾ ਵਾ। ਇਹ ਤਰੀਕਾਕਾਰ ਸੁਣ ਲਓ ਪਹਿਲਾਂ। ਹਾਂ ਸੁਣਾ। ਉਹਨੇ ਲੱਤ 'ਚ ਫਾਇਰ ਮਾਰਿਆ, ਮਾਰ ਠੀਕ ਹੈ, ਇੱਕ ਉਹਦੀ ਲੱਤ 'ਚ ਮਾਰਨਗੇ ਇੱਕ ਤੇਰੀ 'ਚ, ਬਿਲਕੁਲ ਮਾਰ, ਉਹਦੀਆਂ ਪੱਟੀਆਂ ਪੁੱਟੀਆਂ ਕਰਾ ਦਿੱਤੀਆਂ। ਅੱਛਾ ਠੀਕ ਹੈ, ਉਹ ਥੋੜਾ ਬਹੁਤ ਠੀਕ ਹੁੰਦਾ ਫਿਰੇਗਾ। ਅੱਛਾ ਉੱਤੋਂ ਉਹਨਾਂ ਦੇ ਕਸਟਮਰ ਤੇ ਆਣੇ ਹੀ ਨਹੀਂ, ਇੱਕ ਹੋਰ ਕਸਟਮਰ ਆ ਗਿਆ। ਹਾਂਜੀ ਫਿਰ ਤੁਸੀਂ ਇਹ ਲੱਤ ਸਿੱਧੀ ਕਰਨੀ। ਅੱਛਾ ਹਾਂਜੀ, ਇਹ 'ਚ ਫਾਇਰ ਮਾਰ। ਮੇਰੀ ਖਿਆਲ ਹੈ ਤੇਰੀ ਤਬੀਅਤ ਸਿੱਧੀ ਹੋਣ ਵਾਲੀ ਹੈ, ਲੱਤਾਂ ਸਾਡੀਆਂ ਸਿੱਧੀਆਂ ਹੈ ਨਾ ਭਾਈ ਜੀ। ਪੇਟ 'ਚ ਫਾਇਰ ਮਾਰਨ ਦਾ ਲੱਗੇ ਕਿ ਤੁਹਾਡੀ ਲੱਖ ਰੁਪਏ ਤਨਖਾਹ। ਉਹ ਚੱਲ ਪੇਟ 'ਚ ਲੱਖ ਰੁਪਏ, ਪੇਟ 'ਚ ਮਾਰਨ ਦਾ ਲੱਖ ਰੁਪਏ। ਉਹ ਜਾ ਜੁੱਤੀ ਪਾ, ਪਿੱਛੇ ਬੈਠਾ ਹੈ ਲੱਖ ਨਹੀਂ ਸਾਂ, ਕਿੱਥੇ ਲੱਗਣਾ ਠਾ ਹੋ ਗਿਆ, ਕਹਿ ਬੱਚਣਾ ਉੱਤੇ। ਹਾਂ ਉਹ ਭਾਈ ਤੁਹਾਡਾ ਫਾਇਦਾ ਹੈ ਨਾਲੇ ਮੈਨੂੰ ਪਤਾ ਫਾਇਰ ਲੱਗਾ ਤਾਂ ਮੈਂ ਤਾਂ ਬੰਬੀਰੀ ਯਾਰ ਗੁੰਮਤਾ ਕਲੋਤਾ, ਮੈਂ ਤਾਂ ਮੂਰ 10 ਮਿੰਟ ਘੱਟ ਵੇ ਸਾਂ, ਇਹਨ ਤਾਂ ਸਿਰਫ ਨਾ ਵਿਖਾਉਣਾ ਤੇ ਸਲਗਾ ਜਾ। ਕਿਤੇ ਲੱਖ ਆਂਦੇ ਨਹੀਂ ਤੇ ਪਿਛਲੇ ਨੂੰ ਕੀ ਕਰੀ ਅਸਾਂ, ਸਿਰਫ ਮੈਂ ਵੀ ਤੂੰ ਬੀਮਾ ਪਾਲਿਸੀ ਵਾਲਾ ਵੀ ਸਾਡੇ ਪਿਛਲੇ ਦੇ ਫਾਇਦੇ ਸੁੱਕੇ ਦਾ ਹੈ, ਹੈ ਅਸਲੇ ਵਾਲਾ ਬੀਮਾ ਪਾਲਿਸੀ ਵਾਲਾ ਨੌਕਰੀ ਦੇ ਦੇ ਵਾਲਾ, ਨਿਕਲ ਉੱਠ ਕੇ ਨਿਕਲ ਨਿਕਲ ਸਮਾਈਆਂ ਦੀ ਔਰ ਨਿਕਲ ਭਾਈ ਗੱਲ ਤੇ ਸੁਣ, ਇਸ ਕੌਣ ਜਾਣਾ ਅਬ ਬਦੂਕ ਚਾ ਲੈ ਕਰੋ, ਅਬ ਬਦੂਕ ਚਾ ਲਿਆ, ਅਬ ਬਦੂਕ ਹੋ ਹਾਂ, ਤੁਹਾਡੇ ਵੜ ਕੇ ਫੋਰਸੀਆਂ ਤਪਦੇ ਮਾਰੇ ਔਰ ਪਈਏ ਨਾ ਬਦੂਕਾਂ, ਪਈਏ ਨਾ ਬਦੂਕਾਂ। ਹਲੋ ਮੂੰਹ ਤੁਹਾਡਾ, ਕੋਈ ਗੱਲ ਸੁਣ, ਹਲੋ ਗੱਲ ਤੇ ਸੁਣ ਭਾਈ, ਹਲੋ ਤੂੰ ਗੱਲ ਭਾਈ ਯਾਰ ਹੋਰੇ ਇੱਥੇ ਭਾਈ, ਉੱਠ ਉੱਠ ਉੱਠ, ਮੈਂ ਤੱਕ ਉੱਠ, ਬੰਦੂਕ ਕੋਈ ਨਹੀਂ, ਕਾਰਤੂਸ ਚਾ ਲਿਆ, ਉੱਠ ਉੱਠ, ਮੈਂ ਤੱਕ ਦੀ ਉੱਠ ਲੈ ਨਾ ਤੂੰ, ਉੱਠ ਉੱਠ, ਮੈਂ ਤੱਕ ਦੀ ਤੂੰ ਗੱਲ ਤੇ ਸੁਣ ਭਾਈ, ਸੁਣਾ ਤੂੰ ਉੱਠੀਏਗਾ, ਸੁਣਾ ਸੁਣਾ ਕਰ, ਗੱਲ ਸੁਣੀਂਦਾ ਭਾਈ, ਉੱਠੀਏਗਾ ਉੱਠੇਗਾ ਉੱਠ ਉੱਠੇਗਾ, ਨੌਕਰੀਆਂ ਦੇ ਵਾਲਾ, ਇੱਕ ਨੌਕਰੀ ਦੀਵਾਨ ਹੈ ਉਹ, ਤੂੰ ਗੱਲਾਂ ਕਰਦੇ ਹੋ ਰੋਜ਼ਗਾਰ ਦੀ, ਤੇਰੀ ਨੌਕਰੀ ਤੋਂ ਸਹੀ ਨਹੀਂ ਚੱਲਦੀ, ਰੋਜ਼ਗਾਰ ਦੇ ਵਾਲਾ ਸਭ ਦੁਨੀਆ ਤੋਂ ਚਾਹਣ ਆ ਗਿਆ, ਚੰਗਾ ਸੱਜੋ ਨੇ ਤੂੰ, ਉਹ ਤੂੰ ਕਦੋਂ ਸਮਝ ਸਾਨੂੰ ਬਾਰੇ ਚ, ਵਾਹ ਬਾਈ ਵਾਹ, ਹਯਾ ਕੀਤੀ ਖਲੇ। ਅੱਛਾ ਐਡਾ ਹੁਣ ਹਯਾ ਇਹਦੇ ਚ ਕੋਈ ਨਹੀਂ, ਚੱਲ ਇੱਕ ਹੋਰ ਕਰੋ, ਆ ਦੱਸ ਸੌਖਾ ਕੰਮ ਕਰ, ਹਾਂ ਉਹ ਦੱਸ ਰੱਖ ਦੇ ਸਿਰਾਂ ਨੇ ਯਾਰ, ਮੈਂ ਅਸੀਂ ਵੀ ਦੱਸਣ ਡੇ ਹਾਂ ਤੁਹਾਨੂੰ, ਪੈਸੇ ਘੱਟ ਦੱਸੇ ਨੇ, 5-5 ਲੱਖ ਰੁਪਈਆ ਮਿਲਣਾ। ਅੱਛਾ ਠੀਕ ਹੈ ਨਾ, ਉਹ ਰੋਲਾ ਹੈ ਉਹ ਜ਼ਮੀਨ ਦਾ ਤੇ ਕੋਈ ਵਸ ਲਿਆ ਲਿਆ, ਉਹ ਚੱਲ ਭਾਣਾ ਗੱਲ ਤਾਂ ਸੁਣ ਲੈ ਯਾਰ ਤੂੰ, 5-5 ਲੱਖ ਰੁਪਈਏ ਦੇ ਦੇਣੇ ਨੇ, ਉਹਨਾਂ ਦੋ ਬੰਦੇ ਮਰਾ ਕੇ ਸੁੱਟਣੇ ਨੇ ਵੀ ਸਾਡੇ ਦੁਸ਼ਮਣ ਮਾਰ ਗਏ। ਅੱਛਾ ਠੀਕ ਹੈ ਨਾ, ਉਹ ਤੁਹਾਡੇ ਘਰ ਆਪਣਾ ਮੈਨੂੰ ਦਿਖਾ ਦਿਓ, ਤੁਹਾਡੀਆਂ ਬੇਗਮਾਂ ਨੂੰ 5-5 ਲੱਖ, 5 ਲੈ ਲੈ ਨਾ, 5 ਲੱਖ ਤੂੰ ਲੈ ਲੈ, ਫਿਰ ਫੜ ਲੈ, ਫਿਰ ਆ ਨਿਕਲ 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 ਭਣਾ, ਪਿੰਨੋਗੇ ਪਿੰਦੇ ਮਰੋਗੇ, ਪਿੰਦੇ ਠੀਕ ਹੈ, ਪਿੰਦੇ ਰਵਾਂਗੇ ਤੇ 5 ਲੱਖ ਲਵਾਂਗੇ।
ਮੈਂ ਨਹੀਂ ਮੈਂ ਮਰ ਗਈ ਤੂੰ ਮਰ ਭਰਾ ਤੂੰ ਮਰ ਗਈ ਸਾਡੀ ਸਵਾਰੀ ਤੁਹਾਡੀਆਂ ਸਵਾਰੀਆਂ ਸਾਡੀ ਸਵਾਰੀ ਜਾ ਤੁਹਾਡਾ ਵਾਅਦਾ ਕਰਨ ਦੇ ਅਸੀਂ ਉਹਨਾਂ ਦਾ ਤੁਹਾਡੀਆਂ ਬੇਗਮਾਂ ਮੈਂ ਸਾਂਭ ਲਵਾਂ